अस्सलामुअलैकुम एवरीवन। अच्छा, ਇਹ ਇੱਕ ਮੌਂਟੇਸਰੀ ਦੀ ਪੋਰਟਫੋਲੀਓ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਹੀ ਹਾਂ। ਪੀਐਮਸੀ ਤੋਂ ਮੈਂ ਡਿਪਲੋਮਾ ਕੀਤਾ ਸੀ ਤੇ ਇਹ ਉਹਦਾ ਮੇਨ ਪੇਜ ਹੈ। ਦ ਬੁੱਕ ਇਜ਼ ਡੈਡੀਕੇਟਿਡ ਟੂ ਮਾਈ ਫੈਮਿਲੀ, ਮਾਈ ਕਿਡਸ, ਮਾਈ ਹਸਬੈਂਡ। ਇਹ ਉਹਦਾ ਮੇਨ ਪੇਜ ਹੈ। ਪੀਐਮਸੀ ਦਾ ਮੋਨੋਗ੍ਰਾਮ ਤੁਸੀਂ ਦੇਖ ਸਕਦੇ ਹੋ। ਔਰ ਉਸ ਤੋਂ ਬਾਅਦ 'ਚ ਇੱਕ 3D ਪੇਂਟਿੰਗ ਬਣਾਈ ਸੀ। ਜੋ 3D ਆਰਟ ਕਰਦੇ ਨੇ ਉਹਨਾਂ ਨੂੰ ਆਈਡੀਆ ਹੋਣਾ। 3D ਫਲਾਵਰਸ ਦੇ ਨਾਲ 3D ਬ੍ਰਸ਼ਿਸ ਦੇ ਨਾਲ ਸਟ੍ਰੋਕਸ ਲਗਾ ਕੇ ਪੇਂਟਿੰਗ ਬਣਾਈ ਹੋਈ ਹੈ ਮੈਂ। ਉਸ ਤੋਂ ਬਾਅਦ ਜੋ ਹੈ ਜੀ ਇਹਦੇ ਮੇਨ ਪੇਜਿਸ, ਪੇਜ 1 ਇਹਦੇ 'ਚ ਦੱਸਿਆ ਗਿਆ ਹੈ ਕਿ ਮਰੀਆ ਮੌਂਟੇਸਰੀ ਨੇ ਬੱਚਿਆਂ 'ਤੇ ਕੰਮ ਕਰਨਾ ਸ਼ੁਰੂ ਕੀਤਾ ਸੀ। ਉਹਦੀ ਤਕਨੀਕਸ ਅਤੇ ਉਹਦੀਆਂ ਰਿਸਰਚ ਦੇ ਬੇਸ 'ਤੇ ਇਹ ਪੂਰਾ ਮੌਂਟੇਸਰੀ ਬੇਸ ਕਰਦਾ ਹੈ। ਉਸ ਨੇ ਦੱਸਿਆ ਸੀ ਕਿ ਅਸੀਂ ਬੱਚਿਆਂ ਨੂੰ ਪੋਜ਼ੀਟਿਵਲੀ ਕਿਸ ਤਰ੍ਹਾਂ ਗਰੋ ਅਪ ਕਰ ਸਕਦੇ ਹਾਂ, ਇੱਕ ਪੋਜ਼ੀਟਿਵਿਟੀ ਦੇ ਨਾਲ। ਅਗਰ ਬੱਚਿਆਂ ਕੋਲੋਂ ਤੁਸੀਂ ਇੱਕ ਸਪੈਸੀਫਿਕ ਟਰਮ ਦੇ ਨਾਲ ਉਹਨਾਂ ਨੂੰ ਕਹੋ ਕਿ ਸਾਰੇ ਕੰਮ ਕਰਨ, EPL 'ਚ ਆਉਣ, ਉਹਨਾਂ ਨੂੰ ਮੈਥਸ, ਐਡੀਸ਼ਨ, ਈਚ ਐਂਡ ਐਵਰੀਥਿੰਗ 3 to 6 ਈਅਰ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਡੀਲ ਕਰੀਦਾ ਹੈ। ਇਹਦੇ 'ਚ 6 ਮੰਥ ਦੇ ਬੱਚਿਆਂ 'ਚ ਸ਼ੁਰੂ ਕਰੀਦਾ ਹੈ ਮੌਂਟੇਸਰੀ 'ਚ ਅਤੇ ਜਾਂਦਾ ਹੈ ਤਕਰੀਬਨ 6 ਈਅਰ ਤੱਕ। ਸਾਨੂੰ ਬੱਚਿਆਂ ਨੂੰ ਕਿਉਂ ਭੇਜਣਾ ਚਾਹੀਦਾ ਮੌਂਟੇਸਰੀ? ਇਹ ਬਹੁਤ ਸਾਰੀਆਂ ਰੀਜ਼ਨਸ ਨੇ ਜਿਹੜੀਆਂ ਇਸ ਏਰੀਆ 'ਚ ਦੱਸੀਆਂ ਗਈਆਂ ਨੇ। ਸਾਡੇ ਬੱਚੇ ਘਰ 'ਚ ਉਸ ਤਰ੍ਹਾਂ ਦਾ ਇਨਵਾਇਰਮੈਂਟ 'ਚ ਨਹੀਂ ਰਹਿ ਸਕਦੇ ਜਿਸ ਤਰ੍ਹਾਂ ਦਾ ਇਨਵਾਇਰਮੈਂਟ ਮੌਂਟੇਸਰੀ 'ਚ ਹੁੰਦਾ ਹੈ। ਮੌਂਟੇਸਰੀ 'ਚ ਇੱਕ ਪਲੈਨਡ ਇਨਵਾਇਰਮੈਂਟ ਹੁੰਦਾ ਹੈ, ਇੱਕ ਸਪੈਸੀਫਿਕ ਪਰਸਨ ਹੁੰਦਾ ਜਿਹੜਾ ਉਹਨਾਂ ਨੂੰ ਸਿਰਫ ਐਕਟੀਵਿਟੀਜ਼ ਅਤੇ ਟੀਚਿੰਗ ਕਰਦਾ ਹੈ। ਅਤੇ ਉਹ ਇਹੀ ਰੀਜ਼ਨ ਹੈ ਜਿਸ ਵਜ੍ਹਾ ਤੋਂ ਸਾਨੂੰ ਬੱਚਿਆਂ ਨੂੰ ਮੌਂਟੇਸਰੀ 'ਚ ਭੇਜਣਾ ਚਾਹੀਦਾ। ਇਹ ਨੈਕਸਟ ਪੇਜ 'ਤੇ ਆ ਗਏ ਹਾਂ। ਇਹ ਦੇਖੋ ਮੌਂਟੇਸਰੀ ਦਾ ਇਨਵਾਇਰਮੈਂਟ ਕੁਝ ਇਸ ਤਰ੍ਹਾਂ ਦਾ ਹੋ ਸਕਦਾ ਹੈ। ਇੱਕ ਸਪੈਸੀਮਨ ਦੇ ਤੌਰ 'ਤੇ ਮੈਂ ਇਨਵਾਇਰਮੈਂਟ ਪੇਸ਼ ਕੀਤਾ, ਉਹਦੀ ਪਿਕਚਰ ਹੈ। ਉਸ ਤੋਂ ਬਾਅਦ 'ਚੋਂ ਮੌਂਟੇਸਰੀ ਮੈਟਰਸ ਅਤੇ ਸਾਈਡ 'ਤੇ ਜਿਹੜੀਆਂ ਛੋਟੀਆਂ ਛੋਟੀਆਂ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਨੇ ਨਾ, ਇਹ ਮੌਂਟੇਸਰੀ ਮਟੀਰੀਅਲਸ ਨੇ। ਪ੍ਰਿੰਸੀਪਲਸ ਆਫ ਮੌਂਟੇਸਰੀ ਹੀ ਨੇ। ਇਹ ਛੋਟੀਆਂ ਤਸਵੀਰਾਂ ਜਿਹੜੀਆਂ ਨੇ ਇਹ ਮੌਂਟੇਸਰੀ ਮਟੀਰੀਅਲ ਨੇ ਜਿਨ੍ਹਾਂ ਨੂੰ ਯੂਜ਼ ਕਰਕੇ ਮੌਂਟੇਸਰੀ 'ਚ ਬੱਚਿਆਂ ਨੂੰ ਟੀਚ ਕਰੀਦਾ ਹੈ। ਅਸੀਂ ਬੜਾ ਆਸਾਨ ਲਿਆ ਹੁੰਦਾ ਹੈ ਪਾਕਿਸਤਾਨ 'ਚ, ਲੇਕਿਨ ਅਬਰੋਡ 'ਚ ਬਾਹਰ ਦੇ ਮਮਾਲਿਕ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ ਬੱਚਿਆਂ 'ਤੇ। ਅਗਰ ਬੱਚੇ ਇਸ ਏਜ 'ਤੇ ਲਰਨਿੰਗ ਕਰਦੇ ਨੇ ਅਤੇ 5 ਈਅਰ ਤੱਕ ਉਹਨਾਂ ਦਾ ਬ੍ਰੇਨ ਡਿਵੈਲਪ ਹੋ ਜਾਂਦਾ, ਜਿਸ ਦੀ ਬੇਸ 'ਤੇ ਉਹ ਪੂਰੀ ਉਮਰ ਗੁਜ਼ਾਰਦੇ ਨੇ। ਅਤੇ ਅਸੀਂ ਪਹਿਲੇ 5 ਸਾਲ ਇਸ ਤਰ੍ਹਾਂ ਜ਼ਾਇਆ ਕਰੀ ਦੀਏ ਨੇ ਕਿ ਜੀ ਬੱਚਿਆਂ ਨੂੰ ਸਕੂਲ ਨਹੀਂ ਭੇਜਣਾ, ਕਿਤੇ ਭੇਜਣਾ ਨਹੀਂ ਹੈ, ਘਰ ਰਹਿਣ। ਘਰੋਂ ਵੀ ਬੱਚੇ ਸਿੱਖਦੇ ਨੇ। ਹਮਾਰੇ ਘਰਾਂ ਦਾ ਇਨਵਾਇਰਮੈਂਟ ਜਿਹੜਾ ਹੁੰਦਾ ਹੈ ਵੈਸਟ ਦੀ ਨਿਸਬਤ ਬਹੁਤ ਅੱਛਾ ਹੈ। ਇਹ ਦੇਖੋ ਜੀ, ਸੈਂਸਿਟਿਵ ਪੀਰੀਅਡ ਇੱਕ ਐਸਾ ਪੀਰੀਅਡ ਹੁੰਦਾ ਹੈ ਜਿਹਦੇ 'ਚ ਬੱਚਾ ਕੋਈ ਵੀ ਚੀਜ਼ ਸਿੱਖਣ ਲਈ ਉਹਦੀ ਪੀਕ 'ਤੇ ਹੁੰਦਾ ਹੈ। ਮਤਲਬ ਕੋਈ ਵੀ ਚੀਜ਼ ਜਿਹੜੇ ਬੱਚੇ ਨੇ ਸਿੱਖਣੀ ਹੈ ਉਹ ਕਿਸ ਏਜ 'ਤੇ ਸਿੱਖੇਗਾ, ਉਹ ਪੂਰਾ ਚਾਰਟ ਦਿੱਤਾ ਗਿਆ। ਕਿਸ ਏਜ 'ਚ ਬੱਚੇ ਨੂੰ ਉਹ ਚੀਜ਼ ਸਿਖਾਈ ਜਾਏ। ਲਾਈਕ ਰਾਈਟਿੰਗ ਸਿਖਾਉਣੀ ਹੋਏ ਬੱਚੇ ਨੇ ਤਾਂ ਉਹਦੇ ਲਈ ਪਰਫੈਕਟ ਏਜ ਹੈ 3.5 to 4 ਈਅਰ। ਇਸ ਏਜ 'ਤੇ ਉਹ ਬੱਚਾ ਅਗਰ ਉਹਨੂੰ ਸਿਖਾਇਆ ਜਾਏ ਤਾਂ ਉਹ ਬਹੁਤ ਜਲਦੀ ਪਿਕ ਕਰੇਗਾ। ਇਹ ਉਹਦੇ ਡਿਵੈਲਪਮੈਂਟ ਮਾਈਲਸਟੋਨਸ ਨੇ। ਇਹਨੂੰ ਪੁੱਲ ਕੀਤਾ, ਇਹ ਇੱਕ ਲੰਬਾ ਜਿਹਾ ਚਾਰਟ ਨਿਕਲੇਗਾ। ਇਹ ਕਾਫੀ ਜ਼ਿਆਦਾ ਨੇ ਅਤੇ ਮੈਂ ਪੂਰਾ ਚਾਰਟ ਹੀ ਲਾਇਆ ਹੋਇਆ ਇੱਥੇ। ਇਹ ਪੂਰਾ ਚਾਰਟ ਹੈ ਜੀ ਇਸ ਟੌਪਿਕ 'ਤੇ, ਡਿਵੈਲਪਮੈਂਟ ਮਾਈਲਸਟੋਨ 'ਤੇ। ਇਹਦੇ 'ਚ ਸਾਰਾ ਬੜੀ ਡਿਟੇਲ ਨਾਲ ਦੱਸਿਆ ਹੋਇਆ ਹੈ। ਇਸ ਤੋਂ ਬਾਅਦ ਹੈ 3 ਪੀਰੀਅਡ ਲੈਸਨ। ਜਿਨ੍ਹਾਂ 3 ਸਟੈਪਸ ਨਾਲ ਅਸੀਂ ਬੱਚਿਆਂ ਨੂੰ ਸਾਰੀ ਚੀਜ਼ਾਂ ਸਿਖਾਈ ਦੀਆਂ ਨੇ ਉਹਨੂੰ ਕਹਿੰਦੇ ਨੇ 3 ਪੀਰੀਅਡ ਲੈਸਨ। ਹਰ ਚੀਜ਼ ਜਦੋਂ ਵੀ ਸਿਖਾਉਣੀ ਹੈ 3 ਪੀਰੀਅਡ ਲੈਸਨ 'ਚ ਸਿਖਾਈ ਜਾਏਗੀ ਇਸੇ ਟੈਕਨੀਕ ਦੇ ਨਾਲ। ਐਕਸਰਸਾਈਜ਼ ਆਫ ਓਰਲ ਲੈਂਗੁਏਜ ਲਾਈਕ ਫੋਨਿਕਸ, ਮਤਲਬ ਬੋਲਣ ਦੀ ਪ੍ਰੈਕਟਿਸ ਕਿਸ ਤਰ੍ਹਾਂ ਕਰਾਈ ਦੀ ਹੈ ਬੱਚਿਆਂ ਨੂੰ। ਪਹਿਲੇ ਵਰਡਸ ਹੁੰਦੇ ਨੇ, ਵਰਡ ਸਿਖਾਈ ਦੇ ਨੇ। ਉਸ ਤੋਂ ਬਾਅਦ 'ਚੋਂ ਸੈਂਟੈਂਸ ਆ ਜਾਂਦੇ ਨੇ। ਸਭ ਤੋਂ ਪਹਿਲੇ ਫੋਨਿਕਸ ਹੁੰਦੇ ਨੇ। ਇਹ ਸਾਰਾ ਡਿਟੇਲ ਨਾਲ ਦੱਸਿਆ ਹੋਇਆ ਹੈ। ਇਹ ਟੇਬਲ ਬਣਾਏ ਹੋਏ ਨੇ।
read the phonic way, how to read the phonic, ਸਾਰੀ ਉਹਦੀ ਡਿਟੇਲ ਦੱਸੀ ਹੋਈ ਹੈ ਇਹਦੇ 'ਚ। ਇਹ ਇੱਕ ਹੋਰ ਟੇਬਲ ਫੋਨਿਕਸ ਦੇ ਹਵਾਲੇ ਨਾਲ। ਵੋਵਲਸ ਨੇ, ਫਨੀਮਸ ਨੇ, ਕੌਨਸਟੈਂਟ ਫਨੀਮਸ ਨੇ। ਨੈਕਸਟ ਆ ਜਾਂਦਾ ਹੈ ਜੀ ਸਾਡਾ ਹਮ ਰਾਈਟਿੰਗ ਕਿਸ ਤਰ੍ਹਾਂ ਸਿਖਾਈਦੇ ਆ ਅਸੀਂ, ਰਾਈਟਿੰਗ ਸਿਖਾਉਣ ਦੇ ਟੂਲਸ। ਇਹ ਟੂਲਸ ਇਸ ਤਰ੍ਹਾਂ ਦੇ ਹੁੰਦੇ ਨੇ, ਇੱਕ ਆਊਟਰ ਹੁੰਦੇ ਨੇ ਤੇ ਇੱਕ ਇਨਰ ਹੁੰਦੇ ਨੇ, ਦੋ ਤਰ੍ਹਾਂ ਦੇ ਹੁੰਦੇ ਨੇ। ਇਹ ਦੇਖੋ ਡਿਫਰੈਂਟ ਸ਼ੇਪਸ ਹੁੰਦੀਆਂ ਨੇ, ਸਾਂਚਾ ਰੱਖ ਕੇ ਉਹਦੇ ਇਨਰ 'ਚ ਬੱਚਾ ਡਰਾ ਕਰ ਸਕਦਾ ਹੈ, ਜਾਂ ਕੁਛ ਹੁੰਦੇ ਨੇ ਉਹਨਾਂ ਨੂੰ ਪੇਪਰ 'ਤੇ ਰੱਖ ਕੇ, ਤੇ ਬਲੂ ਵਾਲਾ ਜੋ ਹੈ ਉਹ ਆਊਟਰ ਹੈ, ਰੈਡ ਵਾਲਾ ਇਨਰ ਹੈ। ਆਊਟਸਾਈਡਸ ਡਰਾ ਕਰਦੇ ਨੇ ਔਰ ਇੱਕ ਇਨਸਾਈਡ ਡਰਾ ਕਰਦੇ ਨੇ। ਇਹ ਡਿਜ਼ਾਈਨ ਬਣਾ ਰਿਹਾ ਪੈਟਰਨ, ਐਂਡ ਦਿਸ ਇਜ਼ ਦ ਫਾਈਨਲ ਪੇਜ, ਦ ਵਰਕ ਇਜ਼ ਡਨ। नेक्स्ट पेज पे आ जाए। नेक्स्ट पेज इज़ ऑल अबाउट साउंड। ਇਹ ਦੇਖੋ ਜੀ ਕਿਸ ਤਰ੍ਹਾਂ ਦੇ ਸਾਊਂਡ ਅਸੀਂ ਫੀਲ ਕਰਦੇ ਹਾਂ, ਡਿਫਰੈਂਟ ਸਾਊਂਡਸ ਨੇ, ਉਹਦੀਆਂ ਐਗਜ਼ਾਮ ਨੇ। ਅਸੀਂ ਬੋਡੀ ਨਾਲ ਕਿਸ ਤਰ੍ਹਾਂ ਆਪਣੀ ਦੂਸਰੇ ਨੂੰ ਸਮਝਾ ਸਕਦੇ ਹਾਂ ਕੋਈ ਵੀ ਚੀਜ਼। ਪ੍ਰੈਜੈਂਟੇਸ਼ਨ ਆ ਗਈ ਹੈ ਉਹਦੇ 'ਚ, ਬੋਡੀ ਗੈਸਚਰ ਦੇ ਨਾਲ। ਨੈਕਸਟ ਆ ਗਿਆ ਜੀ ਸੈਂਡ ਪੇਪਰ ਲੈਟਰਸ। ਇਹ ਵੈਸੇ ਤਾਂ ਵੁੱਡ 'ਤੇ ਹੁੰਦੇ ਨੇ, ਵੁੱਡ ਹੁੰਦੀ ਹੈ ਥੱਲੇ, ਅਤੇ ਉਹਦੇ 'ਤੇ ਨਾ ਸੈਂਡ ਪੇਪਰ ਨਾਲ ਲੈਟਰਸ ਟਰੇਸ ਕੀਤੇ ਹੁੰਦੇ ਨੇ, ਕੱਟ ਪੇਸਟ ਕੀਤੇ ਹੁੰਦੇ ਨੇ, ਜਾਂ ਬਣੇ ਹੁੰਦੇ ਨੇ, ਕੁਛ ਵੀ ਕਹਿ ਲਓ। ਇਹ ਮੈਂ ਆਪ ਬਣਾਏ ਸੀ ਜੀ। ਇਹ ਦੇਖੋ ਸੈਂਡ ਪੇਪਰ ਲੈਟਰਸ। ਮੈਂ ਸਿੰਪਲੀ ਇੱਕ ਛੋਟਾ ਜਿਹਾ ਇੱਕ ਪੇਪਰ ਲਿੱਤਾ ਸੀ, ਉਹਨੂੰ ਜੋੜ ਕੇ ਤੇ ਇਸ ਤਰ੍ਹਾਂ ਥੋੜ੍ਹੇ ਮੋਟੇ ਮੋਟੇ ਸੈਂਡ ਪੇਪਰ ਲੈਟਰ ਬਣਾ ਲਏ ਸੀ। ਫੋਮਿਕ ਸ਼ੀਟ ਯੂਜ਼ ਕੀਤੀ ਸੀ ਉਹਦੇ ਨਾਲ। ਨੈਕਸਟ ਆ ਗਿਆ ਜੀ ਲਰਨਿੰਗ ਦਾ ਪ੍ਰੋਸੈਸ ਹੈ। these are large movable, और ਇਹ ਇੱਕ ਪ੍ਰੋਸੈਸ ਹੈ ਪਿੰਕ ਲੈਵਲ 'ਤੇ। ਇਹ ਸਾਰੇ ਪਿੰਕ ਲੈਵਲ ਦੇ ਪ੍ਰੋਸੈਸ ਨੇ, ਡਿਫਰੈਂਟ ਨੇ। ਉਹਦੇ ਆਬਜੈਕਟਸ ਨੇ, ਕਿਸ ਤਰ੍ਹਾਂ ਸਿਖਾਈਦਾ ਬੱਚਿਆਂ ਨੂੰ, ਉਹਦੀਆਂ ਟੈਕਨੀਕਸ ਨੇ ਡਿਫਰੈਂਟ। ਵਨ ਬਾਏ ਵਨ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਪਿੰਕ ਲੈਵਲ 'ਚ ਹੁੰਦਾ ਕੀ ਹੈ। ਇੱਕ ਤਰੀਕਾ ਹੈ ਸਿਖਾਉਣ ਦਾ ਕਿ ਬੱਚਿਆਂ ਨੂੰ ਆਬਜੈਕਟ ਦਿਖਾਈ ਦੇ, ਆਬਜੈਕਟ ਦੀਆਂ ਪਿਕਚਰਸ ਦਿਖਾਈ ਦੀਆਂ ਨੇ, ਨਾਲ ਉਹਨਾਂ ਦੇ ਨਾਮ ਲਿਖ ਕੇ ਉਹ ਦਿਖਾਈਦੇ ਨੇ ਕਿ ਜੀ ਇਹ ਆਬਜੈਕਟ ਦੀ ਪਿਕਚਰਸ ਨੇ ਤੇ ਇਹ ਉਹਨਾਂ ਦੇ ਨਾਮ ਨੇ। ਠੀਕ ਹੈ, ਇਹ ਜੀ ਇੱਕ ਹੀ ਜਗ੍ਹਾ 'ਤੇ ਸਾਰੇ ਪਿਕਚਰਸ ਲਾ ਦੀਆਂ ਨੇ, ਲਗਾ देते हैं एक ही जगह ਤੇ ਸਾਰੀਆਂ ਪਿਕਚਰਸ, ਤੇ ਉਹ ਦਿਖਾਈਦਾ ਹੈ ਚਾਰਟ ਕਿ ਇਹ ਦੇਖੋ ਬਈ ਇਹ ਆਬਜੈਕਟਸ ਨੇ, ਉਹਨਾਂ ਦੀਆਂ ਪਿਕਚਰਸ ਨੇ। ਸਿਰਫ ਪਿਕਚਰਸ ਦੇ ਨਾਲ ਜਿਹੜਾ ਸਿਖਾਈਦਾ ਹੈ ਇਹ ਉਹ ਚੀਜ਼ ਹੈ। ਨੈਕਸਟ ਆ ਗਿਆ ਜੀ ਸੀਕਰੇਟ ਬਾਕਸ, ਇਹਨੂੰ ਕਹੀਦਾ ਹੈ। ਇਹਦੇ 'ਚ ਪਰਚੀਆਂ ਬਣਾ ਕੇ ਅਸੀਂ ਪਾ ਦਿੰਦੇ ਹਾਂ, ਉਹ ਪਰਚੀ ਖੋਲ੍ਹੇਗਾ, ਬੱਚਾ ਪੜ੍ਹੇਗਾ, ਦੱਸੇਗਾ ਕੀ ਲਿਖਿਆ ਉਹਦੇ 'ਚ। ਇਹ ਵੀ ਇੱਕ ਤਰੀਕਾ ਹੈ ਸਿਖਾਉਣ ਦਾ ਬੱਚਿਆਂ ਨੂੰ। ਲਾਈਕ ਪਿਨ ਲਿਖਿਆ ਹੋਇਆ ਹੈ, ਨਿਬ ਲਿਖਿਆ ਹੋਇਆ ਹੈ। ਐਂਡ ਦੀਜ਼ ਆਰ ਆਲ 3 ਲੈਟਰ ਵਰਡਸ। ਪਿੰਕ ਲੈਵਲ 3 ਲੈਟਰ ਵਰਡਸ ਸਿਖਾਉਂਦਾ ਹੈ। 3 ਲੈਟਰ ਵਰਡ ਸਿਖਾਉਣ ਦੀਆਂ ਜਿੰਨੀਆਂ ਵੀ ਟੈਕਨੀਕਸ ਨੇ ਉਹ ਪਿੰਕ ਲੈਵਲ 'ਚ ਆਉਣਗੀਆਂ। ਕੈਟ। ਨਾਓ ਵਿਦ ਰੀਅਲ ਆਬਜੈਕਟਸ। ਰੀਅਲ ਆਬਜੈਕਟਸ ਦਿਖਾਈ ਦੀਆਂ ਨੇ, ਲਾਈਕ ਦਿਸ ਇਜ਼ ਪਿਨ ਐਂਡ ਦਿਸ ਇਜ਼ ਨਿਬ। निब एंड पेन विद रियल ऑब्जेक्ट्स ਜਿਹੜਾ ਸਿਖਾਈਦਾ ਹੈ ਬੱਚਿਆਂ ਨੂੰ। मेरे पेन की मैं पेपर देने जाता ना, मेरे पेन की निब भी नहीं होती थी। लगी मैनू समझ, घरों माचिस गायब हो जाती सी। These are all written statements ਜਿਹਦੇ ਥਰੂ ਅਸੀਂ ਸਿਖਾਈਦਾ ਪਿੰਕ ਲੈਵਲ ਦੇ। ਬੁਕਲੈਟ ਵੀ ਹੈਗੀ ਹੈ ਇੱਕ ਥੱਲੇ। अभी को पैर बहुत गंदा आ रहा है अंदर।
बुकलेट के थ्रू भी तुसी सिखा सकते हो। पैर पीछे करो ना अपना, अच्छा, गोडा नेक्स्ट पीछे पेज करो। पे आ जाइए। दिस इज़ ब्लू लेवल। तो पैर के साथ ही गोडा होता है। ਇਹਦੇ 'ਚ ਮੋਸਟਲੀ 4 ਲੈਟਰ ਜਿਹੜੇ ਵਰਡਸ ਹੁੰਦੇ ਨਾ ਉਹ ਸਿਖਾਏ ਜਾਂਦੇ ਨੇ, ਉਹਨਾਂ ਦੇ ਸਿਖਾਉਣ ਦੀਆਂ ਆਲਮੋਸਟ ਸੇਮ ਟੈਕਨੀਕਸ ਪਿੰਕ ਵਾਲੀਆਂ ਹੋਣਗੀਆਂ, ਬਸ 4 ਲੈਟਰਸ ਆ ਜਾਣਗੇ। ਤੇ ਨੈਕਸਟ ਇਜ਼ ਗ੍ਰੀਨ ਲੈਵਲ। ਗ੍ਰੀਨ ਲੈਵਲ 'ਚ 5 ਲੈਟਰ ਸੈਂਟੈਂਸ, 5 to 6 ਲੈਟਰ ਸੈਂਟੈਂਸ ਆ ਜਾਣਗੇ। ਨੰਬਰ ਰੋਡ, ਇਹਦੇ ਮੁਤਲਕ ਡਿਟੇਲਸ ਨੇ, ਇਹ ਕਿਸ ਤਰ੍ਹਾਂ ਸਿਖਾਈਦਾ ਬੱਚਿਆਂ ਨੂੰ, ਇਹਦੀ ਪਿਕਚਰ ਲੱਗੀ ਹੈ ਮੇਨ ਤੇ। ਨੈਕਸਟ ਇਜ਼ ਸਪਿੰਡਲ ਬਾਕਸ। ਇਹਦੇ ਥਰੂ ਬੱਚਿਆਂ ਨੂੰ ਜ਼ੀਰੋ ਦੇ ਮੁਤਲਕ ਇੰਟਰੋਡਕਸ਼ਨ ਦਿੱਤਾ ਜਾਂਦਾ ਹੈ। ਇੱਕ ਹੋਰ ਚੀਜ਼ ਹੈ ਨੰਬਰ ਬਾਕਸ, ਨੰਬਰ ਸਿਖਾਉਣ ਲਈ। ਇਹਦੇ ਥਰੂ ਬੱਚਿਆਂ ਨੂੰ ਕੈਲਕੂਲੇਸ਼ਨ ਸਿਖਾਈ ਜਾਂਦੀਆਂ ਨੇ, ਲਾਈਕ ਐਡੀਸ਼ਨ, ਸਬਸਟ੍ਰੈਕਸ਼ਨ, ਮਲਟੀਪਲੀਕੇਸ਼ਨ। these are beads, these are called beads। ਇਹ ਸਾਰੇ beads ਹੁੰਦੇ ਨੇ, beads ਦੇ ਨਾਲ beads ਦੇ sets ਹੁੰਦੇ ਨੇ। ਪਿੰਕ ਟਾਰ, ਇਹਦੀਆਂ ਡਿਟੇਲ ਦੱਸੀਆਂ ਹੋਈਆਂ ਨੇ, ਕਿਸ ਤਰ੍ਹਾਂ ਸਿਖਾਈਦਾ ਹੈ ਇਹਦੇ ਮੁਤਲਕ ਬੱਚਿਆਂ ਨੂੰ। ये क्या है, सीढ़ियाँ? पिंक टार होता है, क्या होता है? पिंक टार। इधर आ जाओ, इसको टैप करो, टैप करो। एक्सप्लोरिंग कलर्स, इसमें टैब्स आने बड़ी प्यारी हैं, इनको करना ਜ਼ੂਮ। ਇਹ ਦੇਖੋ ਜੀ, ਇਸ ਤਰ੍ਹਾਂ ਬੱਚਿਆਂ ਨੂੰ ਦਿਖਾਈ ਜਾਂਦੀਆਂ ਨੇ ਕਲਰਸ ਲਈ। ਟੈਬਲੇਟਸ ਹੁੰਦੇ ਨੇ, ਟੈਬਲੇਟਸ ਦੇ ਨਾਲ ਬੱਚਿਆਂ ਨੂੰ ਕਲਰ ਸਿਖਾਏ ਜਾਂਦੇ ਨੇ। ਨੈਕਸਟ ਇਜ਼ ਸਿਲੰਡਰ ਬਲੌਕਸ। ਇਹ ਉਹਦੀ ਡਿਟੇਲ ਹੋ ਗਈ ਸਾਰੇ ਸਿਲੰਡਰ ਬਾਕਸਿਸ ਦੀ। ਇਸ ਤਰ੍ਹਾਂ ਦੇ ਹੁੰਦੇ ਨੇ ਬਈ ਜੀ ਸਿਲੰਡਰ ਬਾਕਸਿਸ, blocks or boxes। टैप करो, ज्योमेट्रिकल शेप्स, 3D 4D 2D। पीछे टैप करो, टैप करो, अच्छी क्वालिटी होती है, टैप करो पीछे। डिफरेंट शेप्स ने, ਉਹਨਾਂ ਦੇ ਨਾਮ ਸਿਖਾਏ ਜਾਂਦੇ ਨੇ ਇਸ ਤਰ੍ਹਾਂ ਬੱਚਿਆਂ ਨੂੰ। ਰੀਅਲ ਆਬਜੈਕਟਸ ਦੇ ਨਾਲ ਸਾਰਾ ਕੁਝ ਸਿਖਾਇਆ ਜਾਂਦਾ ਹੈ, ਪਿਕਚਰਸ ਦੇ ਨਾਲ ਸਿਖਾਇਆ ਜਾਂਦਾ ਹੈ। सेंसुअल डेवलपमेंट एक्सरसाइजेज। 30 मिनट की बनानी, टैप करो तो कब मैं पूरी बुक दिखा दूँ ना, 30 मिनट की बन जाए। साउंड बॉक्सेस, डिफरेंट टैबलेट्स ने, टच बोर्ड्स ने, वो ब्लैक पैड टच टैबलेट्स के नाल सिखाया जाता है सारा कुछ। टच करके ਇਹਦਾ ਟੈਕਸਚਰ ਫੀਲ ਕਰੀਦਾ ਹੈ ਤੇ ਉਸ ਤੋਂ ਬਾਅਦ ਚੋਂ ਬੱਚਾ ਉਹ ਫੀਲ ਕਰਦਾ ਹੈ ਵਿਚ ਟਾਈਪ ਆਫ ਟੈਕਸਚਰ ਇਜ਼ ਦਿਸ। ਇਹ ਜੀ ਇੱਕ थर्मेरिक टैबलेट टेम्परेचर सिखाईदा है ਇਹਦੇ थ्रू। मैं ना पहले अपनी डायरी फाड़ फाड़ के लगानी शुरू की, डायरी ख़त्म हो गई, फिर मैं सोचूं मैं क्या करूं, मैंने सादा दस्ते पकड़े, टैबलेट उनको काट करके ये बना सिखाया जाता है। साउंड बॉक्सेस, टेस्ट बॉटल्स, टेस्ट के मुतालिक, घर से नहीं ली, सावर, अकेडमी से ली, स्वीट, सॉल्टी। EPL, exercise of practical life। This is the most important part of our teaching। Basic manners like a नमाज पढ़ रहे ने, रेन ਨੂੰ फील कर रहा है एक बेबी, ਇਹ बेबी खान ਦਾ तरीका सीख रहा है, कुछ खा रहा है, किस तरह खाना है, ਇਹ सफाई कर रही है एक बेबी। प्रैक्टिकल लाइफ च ਜਿਹੜੀਆਂ ਚੀਜ਼ਾਂ ਅਸੀਂ ਕਰੀ ਦੀਆਂ ਇਹ ਰਿਚੁਅਲਸ ਨੇ ਸਾਡੇ। ढोलकी बजा रही है एक बच्ची, बर्थडे सेलिब्रेट हो रही है। मुख्तलिफ थी ना, इसी में सारी लगी थी, वो मैर की शुरू में नहीं लगी हुई। बेबीज डिफरेंट एक्टिविटीज़ परफॉर्म कर रहे हैं। शी इज़ क्लीनिंग, प्लेइंग, क्लीनिंग, पजल सॉल्विंग। दीज आर डिफरेंट एक्टिविटीज़। मैं क्या ही दिया तो साथ ही तुम शुरू हो गए। नहीं मैं वो क्या काम है तुम्हें। ए बेबी लेस बोर्ड पे काम कर रही है। द बेबी इज़ रीडिंग, ब्रशिंग। ਉਸ ਤੋਂ ਬਾਅਦ ਜੀ ਨੈਕਸਟ ਆ ਜਾਂਦਾ ਪਾਰਟ ਕਲਾਸੀਫਾਈਡ ਕਾਰਡਸ। ਕਲਾਸੀਫਾਈਡ ਕਾਰਡਸ ਦੇ ਨਾਲ ਅਸੀਂ ਕਿਸ ਤਰ੍ਹਾਂ ਸਿਖਾਈਦਾ ਹੈ ਨੋਮੀਕਲੇਚਰ, ਮਟੀਰੀਅਲਸ,
ਉਹਨਾਂ ਦੇ ਥਰੂ ਕਿਸ ਤਰ੍ਹਾਂ ਸਿਖਾਈਦਾ ਹੈ, ਉਹ ਪੂਰਾ ਪ੍ਰੋਸੈਸ ਦੱਸਿਆ ਹੋਇਆ ਹੈ। मेरा दिल कर रहा था मैं चीज़ जान के लिए लेके आऊँ उनको दिखाऊँ। ਫਸਟ ਜਸਟ ਪਿਕਚਰਸ ਤੇ ਉਹਦੇ ਨਾਮ ਨੇ, ਉਸ ਤੋਂ ਬਾਅਦ 'ਚ ਪਿਕਚਰਸ ਡਿਟੇਲਸ ਨੇ, ਉਹਦੇ ਬਾਅਦ 'ਚ ਇੱਕ ਬੁਕਲੈਟ ਬਣਾਈ ਗਈ ਹੈ, ਉਹਦੇ 'ਤੇ ਪਿਕਚਰ ਤੇ ਨਾਮ ਹੈ, ਡਿਟੇਲ ਹੈ। ਦੈਨ ਉਸ ਤੋਂ ਬਾਅਦ 'ਚ ਫਿਰ ਉਹਦੀ ਪਿਕਚਰਸ ਦੀ ਡਿਟੇਲ ਹੈ, ਉਹਦੀ ਲਾਈਕ ਲੇਡੀ ਬਗ ਹੈ ਤਾਂ ਉਹਦੀ ਡਿਟੇਲ ਹੈ ਸਾਰੀ ਦੀ ਸਾਰੀ। अच्छा कहते हैं ये डॉल्फिन की जल्दी नहीं KMC होती। ਦਾ ਲੋਗੋ, ਲਾਈਫ ਸਾਈਕਲ ਦਿਖਾਇਆ ਗਿਆ ਲੇਡੀ ਬਗ ਦਾ, चिल्लड़ में भी आई थी वो? ਲਾਈਫ ਸਾਈਕਲ ਆਫ ਅ ਫਰੂਟ, ये आई 30-35 ਲੇਅਰਸ ਆਫ ਅਰਥ। ਇਹ ਬਈ ਮੈਂ ਇੱਕ ਡੋ ਨਾਲ ਬਣਾਇਆ ਸੀ, ਲੇਕਿਨ ਮੈਂ ਪੂਰੀ ਪੇਸਟ ਨਹੀਂ ਕਰ ਪਾਈ ਤੇ ਪਿਕਚਰ ਪੇਸਟ ਕੀਤੀ ਹੈ। ਮੈਪ ਹੈ, ਲੈਂਡ ਐਂਡ ਫਾਰਮਸ, ਲੈਂਡ ਐਂਡ ਕੰਟਰੀਜ਼, ਪਾਕਿਸਤਾਨ ਦੀਆਂ ਨੈਸ਼ਨਲ ਚੀਜ਼ਾਂ ਲਾਈਕ ਨੈਸ਼ਨਲ ਫਲੈਗ, ਨੈਸ਼ਨਲ ਮੌਸਕ, ਨੈਸ਼ਨਲ ਫਰੂਟ। नंबर आपसे पूछ के दिया था वो। These are all Pakistani labels, वो अकेडमी का उसके क्या है, symbols। मेरा पर्सनल नंबर नहीं दिया। बॉटनी का थोड़ा सा पार्ट है इसमें। लीफ दी शेप सिखाइयां गई ने ਇਹਦੇ 'ਚ, किस शेप ਦੇ ਲੀਫ ਨੂੰ ਕੀ ਕਹੀਦਾ। ਫਰੂਟਸ। ਥੈਂਕ ਯੂ ਸੋ ਮਚ ਦੇਖਣ ਲਈ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰੀਏਗਾ ਔਰ ਬੈਲ ਦੇ ਆਈਕਨ ਨੂੰ ਕਲਿੱਕ ਕਰ ਦੀजिएगा ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਨੂੰ ਮਿਲ ਸਕਣ। ਥੈਂਕ ਯੂ ਸੋ ਮਚ। ਅੱਲਾ ਹਾਫਿਜ਼।